ਤੁਹਾਨੂੰ ਦਿਖਾਉਂਦੇ ਝੂਲੇ। ਇਹਦਾ ਹੈਗਾ 3 ਪਾਉਂਡ। ਉਹ ਆ ਗਿਆ ਜੀ ਸਾਹਮਣੇ ਲੰਡਨ ਆਈ ਉੱਪਰ। ਬੜਾ ਵਧੀਆ ਬਣਿਆ ਹੋਇਆ ਹੈਗਾ। ਤੁਹਾਨੂੰ ਆਹ ਵਾਲੀ ਬਿਲਡਿੰਗ ਦੀ ਗੱਲ ਕਰਦਾ ਮੈਂ। ਆਮਸ ਰੌਕਟ ਵਾਲਿਆਂ ਦੀ ਜਿਹੜੀ ਸ਼ਿਪ ਆ। ਫੋਟੋ ਦੇਖੋ ਬੱਦਲਾਂ ਦੇ ਵਿੱਚ ਕਿੰਨੀ ਘੈਂਟ ਆਉਣੀਆਂ ਆਪਾਂ। ਤੇ ਟਿਕਟਿੰਗ ਲੈਣ ਦੇ ਲਈ ਲੋਕੇਸ਼ਨ ਕਿੰਨੀ ਕੂਲ ਆ ਇੱਥੋਂ ਦੀ ਕਿ ਤੁਸੀਂ ਟਿਕਟ ਵਗੈਰਾ ਲੈ ਸਕਦੇ ਹੋ। ਲਓ ਜੀ ਦੋਸਤੋ, ਤੁਹਾਨੂੰ ਦਿਖਾਉਂਦੇ ਝੂਲੇ ਪਲੱਸ ਫਰੋਜ਼ਨ ਯੋਗਰਟ ਵਾਲਿਆਂ ਦੀ ਬੱਸ। ਇੱਥੇ ਤੁਸੀਂ ਆ ਕੇ ਆਪਣੀ ਆਈਸਕ੍ਰੀਮ ਵਗੈਰਾ ਇੰਜੋਏ ਕਰ ਸਕਦੇ ਹੋ। ਤੇ ਸਾਹਮਣੇ ਆ ਕੇ ਝੂਲੇ ਬਿਕੋਜ਼ ਲੰਡਨ ਆਈ ਦੇ ਬਿਲਕੁਲ ਫਰੰਟ ਦੇ ਉੱਤੇ ਹੈਗਾ ਇਹ। ਸੋ ਇਸ ਕਰਕੇ ਇਹਦੀਆਂ ਟਿਕਟਾਂ ਵੀ ਨੇ। ਫੇਰ ਇਹਦਾ ਹੈਗਾ 3 ਪਾਉਂਡ ਈਚ ਆਲ ਏਜਸ। ਕੋਈ ਵੀ ਏਜ ਦਾ ਬੰਦਾ ਹੋ 3 ਪਾਉਂਡ ਦਿਓ ਤੇ ਆਪਣਾ ਟਰੈਵਲ ਕਰੋ। ਫ੍ਰੈਗਨੈਂਸ ਬੜੀ ਸੋਹਣੀ ਆ ਰਹੀ ਆਸੇ ਪਾਸੋਂ ਕਿਉਂਕਿ ਇੰਨੇ ਕੁ ਲੋਕ ਇਕੱਠੇ ਹੋਏ ਨੇ। ਇਨਵਾਇਰਮੈਂਟ ਆਪਣੇ ਆਪ ਹੀ ਵਧੀਆ ਬਣ ਜਾਂਦਾ ਗਾ। ਤੇ ਉਹ ਆ ਗਿਆ ਜੀ ਸਾਹਮਣੇ ਲੰਡਨ ਆਈ ਉੱਪਰ। ਤੁਸੀਂ ਦੇਖ ਸਕਦੇ ਹੋ ਦੂਰੋਂ ਆਪਾਂ ਫੋਟੋ ਲਵਾਂਗੇ ਉਹਦੀ। ਤੇ ਇਹ ਆ ਗਿਆ ਜੀ ਪ੍ਰਾਊਡਲੀ ਪ੍ਰੈਜ਼ੈਂਟ ਇੰਗਲੈਂਡ ਫਿਨਿਸ਼ਡ ਓਲਡ ਟਾਈਮ ਫੇਅਰ ਗਰਾਊਂਡ ਕਲੈਪਿੰਗ ਹਾਰਸ। ਇੱਧਰਲੇ ਪਾਸੇ ਪਾਰਕ ਪੂਰਕ ਬੜਾ ਵਧੀਆ ਬਣਿਆ ਹੋਇਆ ਹੈਗਾ। ਤੁਹਾਨੂੰ ਦਿਖਾਉਣਾ ਮੈਂ ਇੱਧਰਲੀ ਸਾਈਡ। ਉਹ ਸਾਹਮਣੇ ਪਾਰਕ ਵਗੈਰਾ ਬਣੇ ਹੋਏ ਨੇ, ਲੋਕ ਬੈਠੇ ਨੇਗੇ ਇੰਜੋਏ ਕਰ ਰਹੇ ਨੇ ਆਪਣਾ। ਰਸ਼ ਵਧੀਆ ਹੈਗਾ। ਸੜਕ ਜਾਂ ਇਹ ਰੋਡ ਨੂੰ ਖਾਲੀ ਦੇਖ ਕੇ ਨਾ ਕਿਹੋ ਕਿ ਰਸ਼ ਐਸਾ ਵੈਸਾ, ਪਰ ਵਧੀਆ ਹੈਗਾ ਸਿਸਟਮ। ਉੱਧਰਲੀ ਸਾਈਡ ਤੋਂ ਕਰਾਉਣੀ ਪੈਣੀ ਆ ਫੋਟੋ ਜੇ ਲੰਡਨ ਆਈ ਦੀ ਕਰਾਉਣੀ ਆ ਤਾਂ। ਦੇਖਦੇ ਹਾਂ ਆਪਾਂ ਉੱਧਰ ਜਾ ਕੇ। ਸਾਹਮਣੇ ਬਿਲਡਿੰਗ ਬੜੀ ਘੈਂਟ ਆ ਗਈ ਜਿਹੜੀ ਬਣੀ ਹੋਈ ਆ। ਆਹ ਵਾਲੀ ਬਿਲਡਿੰਗ ਦੀ ਗੱਲ ਕਰਦਾ ਮੈਂ। ਦੇਖੋ ਨੂੰ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਬਿਲਡਿੰਗ ਇਹ। ਸ਼ਿਪਸ ਵਗੈਰਾ ਖੜੀਆਂ ਨੇ, ਤੁਸੀਂ ਇੱਥੇ ਆਪਦਾ ਇੰਜੋਏ ਕਰ ਸਕਦੇ ਹੋਗੇ। ਉਹ ਥਾਮਸ ਰੌਕਟ ਵਾਲਿਆਂ ਦੀ ਜਿਹੜੀ ਸ਼ਿਪ ਅੱਜ ਆ ਰਹੀ ਹੈਗੀ। ਉਹ ਉੱਪਰ ਜਿਹੜਾ ਬ੍ਰਿਜ ਆ ਨਾ, ਇਹ ਮੈਟਰੋ ਦਾ ਬ੍ਰਿਜ ਹੈਗਾ। ਇੱਥੇ ਮੇਰੇ ਉੱਤੋਂ ਦੀ ਮੈਟਰੋ ਵੀ ਜਾਂਦੀ ਹੈ ਤੇ ਲੋਕ ਵੀ ਆਸੇ ਪਾਸੇ ਜਾਂਦੇ ਆ ਜਿਹਨੇ ਜਾਣਾ ਗਾ। ਰਾਈਟ ਐਂਡ ਇਹਨੇ ਵਿਛਾਏ ਹੋਏ ਨੇ ਕਾਗਜ਼। ਇਹ ਜਾਂ ਤਾਂ ਕੋਈ ਆਰਟ ਕਰਨ ਲੱਗੀ ਆ ਜਾਂ ਕੁਛ ਹੋਰ, ਹੁਣ ਇਹ ਨਹੀਂ ਪਤਾ ਕੀ ਆ। ਜਾਂ ਬੈਗਰ ਨਾ ਹੋਵੇ ਸ਼ਾਇਦ, ਉਹ ਨਾ ਕਰਦੀ ਹੋਵੇ। ਆਹ ਦੇਖੋ ਦੇਖੋ, ਤੁਸੀਂ ਇੰਜੋਏ ਕਰੋ ਇਸ ਚੀਜ਼ ਨੂੰ। Let's do this. I think this is going to be a good show. And what I'm mostly basing that on is optimism. Let's do this. Right over there. Right over there. Hey, how's it going? Good, you well? Yeah. Nice. It's exciting. ਲੰਡਨ ਆਈ ਦੇ ਉੱਤੇ ਨਜ਼ਾਰੇ ਨੇ ਇਹ। Road just so everyone knows what it's like. Going well so far, you know what I mean? It's going well, I'm pleased. Hey buddy. ਇਹ ਹਜੇ ਆਪਣਾ ਭਾਂਗਾ ਟੋਟਾ ਜਿਹੜਾ ਕਹਿੰਦੇ ਰੈਡੀ ਕਰ ਰਿਹਾ ਹੈਗਾ। ਇਹਨੂੰ ਰੈਡੀ ਕਰ ਲੈਣ ਦਿਓ, ਉਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆਂਗੇ ਮਾਹੌਲ। ਦੁਬਾਰਾ ਆਵਾਂਗੇ ਇਹਦੇ ਕੋਲੇ ਆਪਾਂ। ਜੁਬਲੀ ਰੌਕਲ ਬਾਏ ਅਲੈਗਜ਼ੈਂਡਰ 1880। ਮੇਕਿੰਗ ਇਨ ਕੈਪੇਬਲ ਆਫ ਐਨ ਅਵੇਅਰਨੈਸ ਦੈਟ ਇਜ਼ ਆਊਟਸਾਈਡ ਦਾ ਰੇਂਜ ਆਫ ਐਵਰੀਡੇ ਲਾਈਫ। ਇਹ ਤੁਸੀਂ ਰੀਡ ਕਰ ਲਿਓ। ਸਾਊਂਡ ਵਧੀਆ ਇੱਥੇ, ਮਾਹੌਲ ਵਧੀਆ। ਫੋਟੋ ਦੇਖੋ ਬੱਦਲਾਂ ਦੇ ਵਿੱਚ ਕਿੰਨੀ ਘੈਂਟ ਆਉਣੀ ਆ। ਪਰ ਮੈਂ ਹੁਣ ਖਿੱਚਾਂ ਕਿੱਦਾਂ, ਮੈਂ ਹੈ ਇਕੱਲਾ।
कहता किसी ना किसी तो खिचानी पैनी है। उधरली साइड होर भी ज़्यादा रश है। आप हुण हैवी रश वाले पासे जाने, पर उस तो पहला तुहानूं आपां इहदा शो दिखाउने आंगे भी किस तरीके का की कुछ करदा है ये वाला। Just a couple quick checks over the inner cycle, and then we'll start this up. Jeremiah, can I be completely honest? You were looking like you weren't enjoying that track, and that's okay. It's not for everyone. But this next one, I think there's a simpatico between the two of us. I've looked at you and I've gone, there's a man not like myself. I think this next one is just sophisticated in that gag, and that's okay. Now, ladies and gentlemen, I'm sure as a generous and sophisticated audience, you'd like to see an impressive trick. Right, so you guys really need to meet me halfway on this one. Some of you look... Hi. Welcome to London. Ladies and gentlemen, from here the racket comes up over the hips when it gets there. Let's have a big round of applause as the racket comes up over the hip. Oh, crikey. Hips. Come on, Sam, we're halfway there. Woo! Thank you very much. All right, ladies and gentlemen, from here, the racket comes up over my ribs, my shoulder. Oh, come on, South Bank. I'm nearly 40. Now, ladies and gentlemen, normally at this point in the show, my beautiful assistant... तकरीबन 15 ਤੋਂ 20 ਮਿੰਟ ਖਰਾਬ ਕਰਨ ਤੋਂ ਬਾਅਦ ਆਪਾਂ ਨੂੰ ਜਾਣਾ ਹੀ ਪਿਆ ਰਸ਼ ਵਾਲੀ ਸਾਈਡ ਲੰਡਨ ਆਈ ਦੇ ਉੱਤੇ, ਬਿਕੋਜ਼ ਸਟੰਟ ਤਾਂ ਕਰ ਰਿਹਾ ਸੀਗਾ ਪਰ ਟਾਈਮ ਬਹੁਤ ਜ਼ਿਆਦਾ ਲਗਾ ਰਿਹਾ ਸੀ ਤੇ ਆਪਣੇ ਕੋਲ ਇੰਨਾ ਟਾਈਮ ਹੈ ਨਹੀਂਗਾ ਕਿ ਤੁਹਾਨੂੰ ਇੱਕ ਸਟੰਟ ਦਿਖਾਉਣ ਦੇ ਲਈ ਆਪਾਂ ਇੰਨਾ ਵੇਟ ਕਰਵਾਈਏ ਤੁਹਾਡਾ ਸਾਰਿਆਂ ਦਾ, ਕਿਉਂਕਿ ਉਹ ਗੱਲਾਂ ਵੱਧ ਕਰਦਾ ਸਟੰਟ ਘੱਟ ਦਿਖਾਉਂਦਾ ਗਾ, ਇਸੇ ਕਰਕੇ ਸੋ ਮੈਨੂੰ ਵਧੀਆ ਨਹੀਂ ਲੱਗਿਆ। ਤੇ ਹੁਣ ਆਪਾਂ ਵੱਧ ਰਹੇ ਹਾਂ ਇਕੱਠ ਦੇ ਵੱਲ ਜਿਹੜਾ ਲੰਡਨ ਆਈ ਦੇ ਬਿਲਕੁਲ ਨੀਚੇ ਟਿਕਟਿੰਗ ਲੈਣ ਦੇ ਲਈ ਹੋਇਆ ਹੋਇਆ ਹੈਗਾ। ਤੇ ਆ ਕਿੱਡੇ ਛੋਟੇ ਛੋਟੇ ਸਵੀਟ ਇਕੱਠੇ ਹੀ ਨੇ ਇਹ ਸਾਰੇ। ਤੇ ਇਹ ਆ ਚੁੱਕਿਆ ਜੀ ਲੰਡਨ ਆਈ, ਇਹ ਤੁਸੀਂ ਦੇਖ ਸਕਦੇ ਹੋ। ਲੋਕੇਸ਼ਨ ਕਿੰਨੀ ਕੂਲ ਆ ਇੱਥੋਂ ਦੀ। ਇਹ ਆ ਇਹ ਕੰਪਲੀਟ ਲੰਡਨ ਆਈ ਦਾ ਜੋ ਵਿਊ ਹੈਗਾ ਉਹ ਸਾਹਮਣੇ, ਤੁਸੀਂ ਟਿਕਟਿੰਗ ਵਗੈਰਾ ਕਰ ਸਕਦੇ ਹੋ ਤੇ ਆਪਣਾ ਇੰਜੋਏ ਕਰਨ ਲਈ ਉੱਪਰ ਰਾਈਡ ਵੀ ਲੈ ਸਕਦੇ ਹੋ। ਇੱਥੇ ਆ ਕੇ ਬਾਹਰ ਜੋ ਫੂਡ ਆ ਬਹੁਤ ਜ਼ਿਆਦਾ ਕੋਸਟਲੀ ਆ, ਸਪੈਸ਼ਲੀ ਇੱਦਾਂ ਦੀਆਂ ਪਲੇਸਿਸ ਦੇ ਉੱਤੇ ਆਲਵੇਜ਼ ਬਹੁਤ ਜ਼ਿਆਦਾ ਕੋਸਟਲੀ ਹੁੰਦਾ ਗਾ। ਉਸ ਤੋਂ ਬਚਣ ਦੇ ਲਈ ਤੁਸੀਂ ਪਹਿਲਾਂ ਹੀ ਆਪਣਾ ਕੁਝ ਖਾ ਪੀ ਕੇ ਆਓ ਜਾਂ ਕੁਛ ਸੁਪਰ ਸਟੋਰਸ ਦੇ ਉੱਤੋਂ ਨਾਲ ਲੈ ਕੇ ਆਓ। ਰਸ਼ ਦੇਖੋ ਕਿੰਨਾ ਜ਼ਿਆਦਾ। ਸਟੈਂਡਰਡ ਟਿਕਟ ਐਂਟਰੈਂਸ। एक गल हो रहा, सिगरेट चाहे मेल हो या फीमेल होवे ਉਹਦੇ ਹੱਥ ਚੋਂ ਗਿਰਦੀ ਹੋ ਨਹੀਂ ਗੀ। ਸਿਗਰਟ ਹਮੇਸ਼ਾ ਇੱਦਾਂ ਹੀ ਰਹਿੰਦੀ ਹੈਗੀ, ਚਾਹੇ ਸਵੇਰ ਹੋਵੇ ਚਾਹੇ ਸ਼ਾਮ ਹੋਵੇ ਚਾਹੇ ਕੁਛ ਵੀ ਹੋਵੇ। ਜੋ ਇੱਥੋਂ ਦਾ ਲੰਡਨ ਆਈ ਦਾ ਟਿਕਟ ਆਫਿਸ ਆ ਉਹ ਇੱਧਰ ਆ ਤੇ ਮੈਂ ਤੁਹਾਨੂੰ ਬੋਰਡ ਵਗੈਰਾ ਦਿਖਾਉਣਾ ਕਿੰਨੇ ਦੀ ਹੈਗੀ ਆ, ਬਿਕੋਜ਼ ਹੁਣ ਆਪਾਂ ਕਾਫੀ ਟਾਈਮ ਇੱਥੇ ਵੇਸਟ ਕਰ ਚੁੱਕੇ ਆ। ਇੰਨਾ ਕੁਛ ਵੇਸਟ ਕਰਨ ਤੋਂ ਬਾਅਦ ਆਪਾਂ ਉਹ ਤਾਂ ਨਹੀਂ ਲੈ ਸਕਦੇ, ਬਟ ਰਾਈਡ ਵਗੈਰਾ
बट मैं तुहानूं शो ऑफ कर सकदा गा कि की कुछ इत्थे हैगा गा, की कुछ इत्थे नहीं हैगा। टिकट इनकुआयरी दिस वे इस तरीके का ऑफिस हैगा। इत्थे स्टेट के उत्ते आके तुसीं अपनी टिकट वगैरह सामने इनकुआयरी का जिहड़ा काउंटर हैगा वो हैगा। एंड जे सैल्फ टिकट लैनी है तो उधरली साइड जो कार्ड्स ने वो लगे हुए ने, ATM मशीन काइंड ऑफ, तुसीं उत्थों अपना कार्ड वगैरह स्वैप अप करके तुसीं टिकट वगैरह लै सकते हो ना। हुण आपां अगेन एग्जिट किया ते फिर तो आ गया जी आपां मेन स्ट्रीट दे उत्ते। व्यू ऑसम है एज ऑलवेज। तो आई थिंक ये पिक्चर कराने के लिए थोड़ा दूर होना पैना। तो इधर हैगा कंट्री हॉल। कंट्री हॉल दे विच आपां जाके देखिए की कुछ हैगा। जस्ट एक रेस्टोरेंट है एंड उस तो बिना इस साइड हाउ टिकटिंग नूं ही ये